अस्सलाम वालेकुम सज्जनों मित्रों भैनों तो भराओ, मैं थोड़ा अपना सोना वीर अदनान अली। तुसी देख रहे हो मेरा चैनल यूट्यूब विलेज लाइफ विद अदनान अली। मैं थोड़े नाल अदनान अली अज मुखातिब हाँ। मैं थानू अज दिखाउन लगा कि उस दिन असी खाला बनाया सी ना, खाले की वीडियो कुछ दिन पहले जी थानू दिखाई थी कि खाला बनाया सी, तैयार किया से। अज उस खाले के मुतलक थानू दसन लगा कि खाले असी प्लस्तर करन दे हां, कि जिहड़ा खाला मिट्टी घेर रही सी थले थानू दिखाई सी, वो अज किस तरीके दे नाल इहनू असी अज सैट करन दे हां, वो थानू दिखाने इस वीडियो। लो जी यह तुसी देख रहे हो कि खाले नू असी किस तरीके दे नाल सैट कर रहे हैं। यह देखो कि जड़ी मिट्टी थोड़ी बहुत ही तुहानू दिखा रहे हैं कि किरदी सी ना, इहनू हुण कईआं दे नाल दुबारा प्रैस किया जा रहा। समझ लो कि प्लस्तर वाला हिसाब है। वो अगे तुसी देख रहे हो कि एक भाई है तो वो अपना खाले की वाटे पानी छिड़ता पिया कि इहनू अच्छे तरीके दे नाल जिहड़ा वा कि सैट किया जा सके, ताकि कितों कोई खाला लीक ना होवे, कितों कोई इहनू खुड़ वगैरह ना पवे। सही है। यह इधर तुसी देख रहे हो कि ट्रैक्टर चलना पिया वा, कल ये रूटा वाटर सुबह मारिया सी, यह हुण ट्रैक्टर दे नाल हल मार के जमीन तैयार कर रहे हैं। नासर साहब ने, नासर साहब खाले नु सेट कर रहे हो? हाँ जी जी खाले नु सेट करन लग गया। अच्छा जी, पानी पूनी ना रुड़े। अच्छा पानी पानी पूनी ना रुड़े। हाँ जी, जमीन तकली हो जाती है आस पास का जान। अच्छा, और कोई गल नहीं है ये मिट्टी भी कर दी है। यह देख रहे हो जी, साडा ड्राइवर इकबाल साहब, इकबाल साहब शर्मा गए ने। ये जी बहुत ही अच्छे ड्राइवर ने, बहुत काबिलियत। सही है, मोहतरम उस्ताद इकबाल साहब ने, बहुत पुराने ड्राइवर ने। ये फसी हुई ट्राली एवें कढ़दे ने जिवें अपना कहिंदे हुंदे ना कि उहदे चों आटे चों वाल कढ़ी जाए, ये उस तरीके नाल फसी हुई ट्राली कढ़दे, पता भी नहीं चलन दिंदे। ये हुण सैटिंग करन दे ने हलां दी। अहमद साहब दे खड़े देख रहे ने, भाई साहब इन्हां नूं गाइड करन दे ने। ये पानी दे विच वड़न लगा, बस दिल नहीं करदा पिया, और खाला टप गया जी। ऐ जी वाइज खाले ते हाथ धोन दिया, नाले हसन भी दिया। कहिंदा पानी ठंडा बहुत ही। शाबाश शाबाश शाबाश, देख लो जवान किस तरह जोर लगा रहे, बड़े जोर वाला काम है। जिमीदार कोई सौखा काम नहीं है। ये देखो जी किस तरह मेहनत वाला काम हो रहा। ये समझो जी खाले नु प्लस्तर हो रहा, सीमेंट करन दे, सीमेंट वाला हिसाब ही है। यह जड़े भाई बन्ने ते खड़े ने, इन्हां कोलों पुछदे हैं, ये भाई पहले जिमीदारा करदे सी, फिर चले गए सी दुबई, कल राती दुबई आया। ये कोलों पुछदे हैं कि भाई दुबई च की तुसी देखिया? आओ जी रोड़ा साहब, की हाल है, ठीक ठाक हो? रहीम बख्श, रहीम बख्श, नाम हैगा रहीम बख्श, वैसे इनू रोड़ा रोड़ा कहंदे ने। हाँ जी भाई जान, तुसी दुबई किन्नी देर रह के आए हो? दुबई एक महीना लाया। एक महीना लाया, हाँ जी। ते वैसे की करन गए सी, विजिट करन गए सी? विजिट ते गए सी के हुठां दा काम सीगा, रेस दा। रेस दा काम सी? हाँ जी रेस दा काम सीगा, फिर उत्थे वीजा नहीं लग्या, फिर वापसी। वीजा नहीं लग्या, वापसी आ गए। ओए किन्ना खर्चा होया सी? 31 31 खर्चा। लो जी भाई जान एक महीना दुबई रह के आए ने, कल वापसी आए ने। तो वैसे जहाज का सफर किस तरह लग्या? बड़ा सोहना वा, जहाज से मजा आया? बड़ी चस। दुबई किस तरह लग्या तुहानू? दुबई चस नहीं आंदी। दुबई चस नहीं आई? टिब्बियां च सी कि टिब्बियां च होना? टिब्बियां च ना, अबू धाबी सी। अबू धाबी, हां। लो जी भाई अबू धाबी गए सी टिब्बियां दे विच, उखां दे काम ते गए सी, लेकिन इन्हां दा वीजा नहीं लग्या। इत्थों विजिट वीजे ते गए सी, इन्हां नूं दस्या गया सी कि तुहाडा वीजा उत्थे लगेगा दुबई जदों पहुंचोगे, वीजा नहीं लग्या। लेकिन जदों भाई दुबई पहुँचे तो इन्हों उ वीज़ा नहीं दिता गया, इन्हों का वीज़ा नहीं लग्या बेचारे का। 1,30,000 रुपया खर्चा हो गया। इतने जिमीदारा करते थे, जिमीदारा छड़ के गए कि चलो कोई जिंदगी कोई अच्छा मुस्तबिल बच्चों का बन जाएगा। शादी भी हुई है? अच्छा शादी नहीं हुई, चलो शादी होनी है, शादी होने लिए बच्चे सोचा कि बच्चों का अच्छा मुस्तबिल बन जाएगा, कोई चार पैसे जमा कर लोगे। अच्छा सुबह कमाद ला देना। हाँ वैसे कल कमाद की वीडियो भी बनाई थी, कल मैं ट्राली लोड करवाई थी, वो वीडियो बनाई थी। अच्छा, सुबह भी कह रहे ने कि कमाद लोड करना वा, चलो सुबह देखेंगे तुहानू ट्रैक्टर दिखावांगे, ट्रैक्टर का जोर किस तरीके नाल लगता वा। हाँ हुण फिलहाल खाले ते जोर लगा रहे ने। यह
ਇਹ ਜੀ ਖਾਲੇ ਤੇ ਇੱਥੇ ਅਸੀਂ ਆਪਣਾ ਇਹ ਦੇਖ ਰਹੇ ਹੋ ਇਹ ਪਿੱਛੇ ਦਿੱਬ ਆ ਇਹ ਦਿੱਬ ਜਿਹੜੀ ਆ ਦੁਬਾਰਾ ਖਾਲੇ ਦੇ ਵਿੱਚ ਆ ਜਾਂਦੀ ਹੈ ਜਿਸ ਤਰ੍ਹਾਂ ਵੱਡੀ ਦਿੱਬ ਹੋ ਰਹੀ ਹੈ ਨਾ ਦੁਬਾਰਾ ਖਾਲੇ ਦੇ ਵਿੱਚ ਆ ਜਾਂਦੀ ਹੈ ਉਹਦੇ ਵਜ੍ਹਾ ਤੋਂ ਪਾਣੀ ਲੰਘਣਾ ਜਿਹੜਾ ਬਹੁਤ ਮੁਸ਼ਕਲ ਹੋ ਜਾਂਦਾ ਇਹਨੂੰ ਫਿਰ ਅੱਗ ਲਗਾਈ ਜਾਂਦੀ ਹੈ ਆਹ ਦੇਖ ਰਹੇ ਹੋ ਅੱਗ ਲਾ ਕੇ ਫਿਰ ਇਹਨੂੰ ਸਾੜਿਆ ਜਾਂਦਾ ਕਿਉਂਕਿ ਖਾਲੇ ਦੇ ਵਿੱਚ ਨਾ ਆਵੇ ਖਾਲੇ ਦੇ ਵਿੱਚ ਪਾਣੀ ਜਿਹੜਾ ਵਾ ਫਿਰ ਪਾਣੀ ਲੰਘਣਾ ਬਹੁਤ ਮੁਸ਼ਕਲ ਹੋ ਜਾਂਦਾ ਵਾ ਆਹ ਕੁਛ ਨੂੰ ਅੱਗ ਲਗਾ ਦਿੱਤੀ ਗਈ ਆ ਤਾਂ ਕੁਛ ਹਲੇ ਅੱਗਿਓਂ ਰਹਿੰਦੀ ਆ ਉਹ ਫਿਰ ਅੱਜ ਸਾਰਾ ਦਿਨ ਝੜ ਵੀ ਰਿਹਾ ਵਾ ਅਤੇ ਇਸ ਲਈ ਇਹਨੂੰ ਅੱਜ ਅੱਗ ਨਹੀਂ ਲਗਾ ਸਕੇ ਇਹਨੂੰ ਸੁਬਹਾ ਅੱਗ ਲਗਾਵਾਂਗੇ ਅੱਗੇ ਵੀ ਤੁਸੀਂ ਦੇਖ ਰਹੇ ਹੋ ਕਿ ਅੱਗ ਲਗਾਈ ਹੋਈ ਆ ਜ਼ਿਮੀਦਾਰਾ ਬਹੁਤ ਮੁਸ਼ਕਲ ਵਾਲਾ ਕੰਮ ਹੈ ਇਹਦੇ 'ਚ ਬਹੁਤ ਮਿਹਨਤ ਚਾਹੀਦੀ ਆ ਇਹ ਦੇਖੋ ਭਾਈ ਨੇ ਜੈਕਟ ਵੀ ਪਾਈ ਹੋਈ ਆ ਕਿਉਂਕਿ ਸਰਦੀ ਵੀ ਕਾਫੀ ਆ ਸਰਦੀ ਆ ਹੋ ਗਈ ਆ ਅਤੇ ਭਾਈ ਜਾਨ ਜ਼ਿਮੀਦਾਰੀ ਵਾਲਾ ਕੰਮ ਕਿਸ ਤਰੀਕੇ ਦਾ ਵਾ ਜ਼ਿਮੀਦਾਰ ਵਾਲਾ ਬਾਈ ਜਾਨ ਕੰਮ ਔਖਾ ਹੈ ਬਹੁਤ ਮੁਸ਼ਕਲ ਹੁੰਦਾ ਹੈ ਅੱਛਾ ਜ਼ੋਰ ਦਾ ਕੰਮ ਹੈ ਆ ਤੁਹਾਨੂੰ ਸਾਹ ਚੜਿਆ ਹੋਇਆ ਹੁਣ ਸਾਹ ਲੈ ਰਿਹਾ ਸਾਹ ਚੜਿਆ ਹੋਇਆ ਸਾਨੂੰ ਤੇ ਖਾਲਾ ਪਹਿਲੇ ਲੀਕਿੰਗ ਕਰਦਾ ਸੀ ਅੱਛਾ ਇਹਨੂੰ ਦੁਬਾਰਾ ਇਹਨੂੰ ਤੋੜਿਆ ਇਹਨੂੰ ਦੁਬਾਰਾ ਬਣਾਇਆ ਫਿੱਟ ਕਰਾਇਆ ਸਹੀ ਪੂਰਾ ਹਫ਼ਤਾ ਇਹਦੇ ਅਸੀਂ ਪਿਛਲੀ ਵੀ ਵੀਡੀਓ ਬਣਾਈ ਸੀ ਉਹਦੇ ਵਿੱਚ ਤੁਹਾਨੂੰ ਮੈਂ ਦਿਖਾਇਆ ਸੀ ਕਿ ਖਾਲਾ ਕਿਸ ਤਰੀਕੇ ਨਾਲ ਬਣਦਾ ਹਾਂਜੀ ਪਿਛਲੀ ਵੀਡੀਓ ਦੇ ਵਿੱਚ ਕੰਮ ਬਹੁਤ ਔਖਾ ਹੈ ਰਾਤ ਨੂੰ ਜਦੋਂ ਪਾਣੀ ਲਾਉਣਾ ਪੈਂਦਾ ਹੁੰਦਾ ਸਰਦੀਆਂ ਦੇ ਵਿੱਚ ਸਰਦੀਆਂ ਦੇ ਵਿੱਚ ਬਹੁਤ ਔਖਾ ਕੰਮ ਹੈ ਇਹ ਜੀ ਚੱਕਾਂ ਵਾਲੀ ਜ਼ਿੰਦਗੀ ਆ ਵਿਲੇਜ ਲਾਈਫ ਗਾਉਂ ਦੇ ਵਿੱਚ ਕਿਸ ਤਰੀਕੇ ਨਾਲ ਜ਼ਿਮੀਦਾਰਾ ਹੁੰਦਾ ਵਾ ਉਹਦੇ ਮੁਤਲਕ ਤੁਹਾਨੂੰ ਮੈਂ ਦੱਸਦਾ ਰਹਿੰਦਾ ਹਰ ਵੀਡੀਓ ਦੇ ਵਿੱਚ ਇਹ ਤੁਸੀਂ ਭਾਈ ਕੋਲੋਂ ਵੀ ਸੁਣ ਰਹੇ ਹੋ ਅਤੇ ਇਹ ਹੁਣ ਪਾਣੀ ਆ ਰਾਤ ਨੂੰ ਕੀ ਹਾਂਜੀ ਰਾਤ ਨੂੰ ਪਾਣੀ ਹੈ ਜੀ ਕਿੰਨੇ ਵਜੇ ਪਾਣੀ ਬੰਨਣਾ ਰਾਤ ਨੂੰ 8 ਵਜੇ ਬੰਨਣਾ ਅਤੇ ਸਵੇਰੇ 3 ਵਜੇ ਟਿਕਰ ਜੀ ਰਾਤ ਨੂੰ 8 ਵਜੇ ਪਾਣੀ ਬੰਨਣਾ ਬਾਈ ਉਹਨਾਂ ਨੇ ਸੁਬਹਾ 3 ਵਜੇ ਤੱਕ ਪਾਣੀ ਹੈ ਇਸ ਲਈ ਇਹ ਖਾਲੇ ਨੂੰ ਇਹ ਸੈੱਟ ਕਰ ਰਹੇ ਨੇ ਇਹ ਦੇਖ ਰਹੇ ਹੋ ਜੀ ਇਹ ਪਾਣੀ ਵਾਲਾ ਨੱਕਾ ਵਾ ਤੁਹਾਨੂੰ ਮੈਂ ਇੱਧਰੋਂ ਨਹੀਂ ਦਿਖਾਉਂਦਾ ਇਹ ਪਾਣੀ ਵਾਲਾ ਨੱਕਾ ਵਾ ਇਹ ਨੱਕੇ ਦੇ ਅੱਗਿਓਂ ਹਮੇਸ਼ਾ ਜਦੋਂ ਪਾਣੀ ਨਿਕਲਦਾ ਵਾ ਪਾਣੀ ਦੀ ਸਪੀਡ ਜ਼ਿਆਦਾ ਹੋ ਜਾਂਦੀ ਹੈ ਨੱਕੇ ਦੇ ਅੱਗਿਓਂ ਇਹ ਤੁਸੀਂ ਖਾਲੇ ਦੀ ਤੋਂ ਚੁੜਾਈ ਦੇਖ ਰਹੇ ਹੋ ਖਾਲੇ ਨੇ ਚੁੜਾਈ ਕਿੰਨੀ ਜ਼ਿਆਦਾ ਕਰ ਦਿੱਤੀ ਹੈ ਇਹ ਤੁਸੀਂ ਇੱਧਰ ਵੀ ਗੌਰ ਕਰ ਰਹੇ ਹੋਗੇ ਇਹ ਸਾਹਮਣੇ ਦੇਖ ਰਹੇ ਹੋਗੇ ਕਿ ਮਿੱਟੀ ਜਿਹੜੀ ਆ ਮਿੱਟੀ ਦੁਬਾਰਾ ਥੱਲੇ ਕਿਰਨ ਦੇਈ ਆ ਇਸ ਵਜ੍ਹਾ ਤੋਂ ਇਹ ਭਾਈ ਹੁਣੀ ਮਿੱਟੀ ਪ੍ਰੈਸ ਕਰ ਰਹੇ ਨੇ ਕਿ ਮਿੱਟੀ ਜਿਹੜੀ ਥੱਲੇ ਨਾ ਕਿਰੇ ਕਿਉਂਕਿ ਇਹਨਾਂ ਨੇ ਪਿਛਲੀ ਵੀਡੀਓ ਤੁਹਾਨੂੰ ਦਿਖਾਇਆ ਸੀ ਕਿ ਮਿਹਨਤ ਕਾਫੀ ਹੋਈ ਆ ਕਾਫੀ ਟਾਈਮ ਲੱਗਿਆ ਕਾਫੀ ਸਾਰੇ ਬੰਦੇ ਸੀ ਜਿਨ੍ਹਾਂ ਨੇ ਕਾਫੀ ਮਿਹਨਤ ਦੇ ਵਿੱਚ ਇਹ ਪਿਛਲੀ ਵੀਡੀਓ ਤੁਹਾਨੂੰ ਦਿਖਾਇਆ ਸੀ ਖਾਲਾ ਕਿਸ ਤਰੀਕੇ ਨਾਲ ਬਣਾਇਆ ਸੀ ਨਾਲ ਗੱਡੀ ਵੀ ਚੱਲ ਰਹੀ ਸੀ ਹੁਣ ਵੀ ਤੁਹਾਨੂੰ ਮੈਂ ਗੱਡੀ ਦਾ ਵਿਊ ਕਰਾਉਂਦਾ ਹਾਂ ਗੱਡੀ ਇਸ ਟਾਈਮ ਚੱਲ ਰਹੀ ਹੈ ਇਹ ਦੇਖ ਰਹੇ ਹੋ ਇਸ ਟਾਈਮ ਹਲ ਮਾਰ ਰਹੇ ਨੇ ਕਿ ਜ਼ਮੀਨ ਤਿਆਰ ਕਰ ਰਹੇ ਨੇ ਇਹ ਅਸੀਂ ਸੁੰਦਰੀ ਰੱਖੀ ਹੋਈ ਆ ਇਹ ਸੁੰਦਰੀ ਜਿਹੜੀ ਆ ਬਹੁਤ ਜ਼ਿਆਦਾ ਪਹਿਰੇਦਾਰ ਆ ਸਹੀ ਹੈ ਇਹ ਹੈਗੀ ਪਿਸ਼ਤੀ ਨਸਲ ਹੈ ਇਹ ਬਹੁਤ ਰਖਵਾਲੀ ਵਾਲੀ ਆ ਪਹਿਰੇਦਾਰ ਬਹੁਤ ਆ ਇਹ ਗੱਡੀ ਦੇਖ ਰਹੇ ਹੋ 85 ਗੱਡੀ ਆ ਇਸ ਟਾਈਮ ਚੱਲ ਰਹੀ ਆ ਇਹ ਹਲ ਮਾਰ ਰਹੇ ਜ਼ਮੀਨ ਤਿਆਰ ਕਰ ਰਹੇ ਆ ਇਸ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਨੱਕੇ ਦੇ ਅੱਗੇ ਡੂੰਘੀ ਵੀ ਜਗ੍ਹਾ ਹੋ ਜਾਂਦੀ ਆ ਖਾਲਾ ਡੂੰਘਾ ਵੀ ਹੋ ਜਾਂਦਾ ਵਾ ਅਤੇ ਸਾਈਡਾਂ ਨੂੰ ਇਹਦੀ ਜਿਹੜੀ ਚੁੜਾਈ ਆ ਉਹ ਵੀ ਹੋ ਜਾਂਦੀ ਕਿਉਂਕਿ ਪਾਣੀ ਦੀ ਸਪੀਡ ਹੁੰਦੀ ਆ ਜਦੋਂ ਨੱਕੇ 'ਚੋਂ ਆ ਨੱਕਾ ਦੇਖ ਰਹੇ ਹੋ ਸਾਹਮਣੇ ਨੱਕੇ 'ਚੋਂ ਪਾਣੀ ਨਿਕਲਦਾ ਵਾ ਪਾਣੀ ਹੁੰਦਾ ਥੋੜ੍ਹਾ ਸਪੀਡ ਨਾਲ ਉਹਦੀ ਵਜ੍ਹਾ ਤੋਂ ਇਹ ਦੇਖ ਸਕਦੇ ਹੋ ਤੁਸੀਂ ਕਿ ਮਿੱਟੀ ਕਿਸ ਤਰੀਕੇ ਦੇ ਨਾਲ ਖਾਲੇ ਦੇ ਵਿੱਚ ਦੁਬਾਰਾ ਆ ਗਈ ਸੀ ਇਹਨੂੰ ਖਾਲੇ ਨੂੰ ਸੈੱਟ ਕਰ ਰਹੇ ਨੇ ਭਾਈ ਇਹ ਨਾਸਰ ਭਾਈ ਨੇ ਜਿਨ੍ਹਾਂ ਨੇ ਸੈੱਟ ਵੀ ਕਰ ਰਹੇ ਨੇ ਸਿਗਰਟ ਵੀ ਨਾਲ ਨਾਲ ਪੀ ਰਹੇ ਨੇ ਖਾਲਾ ਵੀ ਸੈੱਟ ਕਰ ਰਹੇ ਨੇ ਇੱਕ ਭਾਈ ਉਹ ਸਾਹਮਣੇ ਲੱਗੇ ਹੋਏ ਨੇ ਇਹ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦਾ ਗੁੱਟਣਿਆਂ ਤੱਕ ਪਾਣੀ ਆ ਗਿਆ ਗੋਡੇ ਗੋਡੇ ਤੱਕ ਜਿਹੜਾ ਪਾਣੀ ਆ ਗਿਆ ਇੱਥੋਂ ਇੰਨੀ ਜਗ੍ਹਾ ਖਾਲੇ 'ਚੋਂ ਨੀਵੀਂ ਹੋ ਜਾਂਦੀ ਆ ਬੜੀ ਮਿਹਨਤ ਵਾਲਾ ਕੰਮ ਹੈ ਜ਼ਿਮੀਦਾਰਾ ਕਰਨਾ ਇਹ ਖਾਲੇ ਬੰਨੇ ਸੈੱਟ ਹੁੰਦੇ ਆ ਅਤੇ ਫਿਰ ਜਾ ਕੇ ਫਸਲ ਤਿਆਰ ਹੁੰਦੀ ਆ ਫਸਲ 'ਤੇ ਵੀ ਮਿਹਨਤ ਕਰਨੀ ਪੈਂਦੀ ਆ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਕਣਕ ਦੇ ਮੁਤਲਕ ਵੀ ਦੱਸਾਂਗੇ ਕਿ ਕਣਕ ਕਿਸ ਤਰੀਕੇ ਦੇ ਨਾਲ ਹੁੰਦੀ ਆ ਉਹਦੀ ਕਾਸ਼ਤ ਫਿਰ ਉਹਦੇ 'ਤੇ ਕਿੰਨਾ ਖਰਚਾ ਹੁੰਦਾ ਵਾ ਸਹੀ ਹੈ ਔਰ ਕਿੰਨੀ ਔਸਤ ਹੁੰਦੀ ਆ ਉਹਨੂੰ ਕਿਹੜੀ ਕਿਹੜੀਆਂ ਬਿਮਾਰੀਆਂ ਲੱਗਦੀਆਂ ਬਿਮਾਰੀਆਂ ਲਈ ਕਿਹੜੀ ਕਿਹੜੀ ਸਪਰੇਅ ਕਰਨੀ ਪੈਂਦੀ ਹੈ ਕਿਹੜੀ ਕਿਹੜੀ ਖਾਦ ਉਹਦੇ 'ਚ ਇਸਤੇਮਾਲ ਹੁੰਦੀ ਆ ਔਰ ਕਿੰਨੀ ਪੈਦਾਵਾਰ ਲੈਣੀ ਪੈਂਦੀ ਹੈ ਉਹ ਸਾਰਾ ਕੁਛ ਤੁਹਾਨੂੰ ਕਣਕ ਦੇ ਮੁਤਲਕ ਵੀ ਅਗਲੀ ਵੀਡੀਓ 'ਚ ਇਨਸ਼ਾਅੱਲਾ ਦੱਸਾਂਗੇ ਇਹ ਸੀ ਸਾਡੀ ਅੱਜ ਦੀ ਵੀਡੀਓ ਜਿਹਦੇ ਵਿੱਚ ਤੁਹਾਨੂੰ ਅਸੀਂ ਦੱਸਿਆ ਕਿ ਖਾਲਾ ਕਿਸ ਤਰੀਕੇ ਦੇ ਨਾਲ ਤਿਆਰ ਕੀਤਾ ਜਾਂਦਾ ਵਾ ਉਹ ਪਿਛਲੀ ਵੀਡੀਓ ਤੁਹਾਨੂੰ ਦੁਹਰਾਤਾ ਸੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਿਆ ਕਿ ਖਾਲੇ ਨੂੰ ਕਿਸ ਤਰੀਕੇ ਦੇ ਨਾਲ ਇਹਨੂੰ ਦੁਬਾਰਾ ਸੈੱਟ ਕੀਤਾ ਜਾਂਦਾ ਕਿ ਖਾਲੇ ਨੂੰ ਕਿਸ ਤਰੀਕੇ ਨਾਲ ਸੈੱਟ ਕੀਤਾ ਜਾਂਦਾ ਜਿਹੜਾ ਤੁਹਾਨੂੰ ਦਿਖਾਇਆ ਸਮਝ ਲਓ ਕਿ ਖਾਲੇ ਨੂੰ ਅਸੀਂ ਪਲਸਤਰ ਕਰ ਰਹੇ ਸੀ ਪਲਸਤਰ ਵਾਲਾ ਕੰਮ ਹੀ ਹੁੰਦਾ ਵਾ ਇਹ ਸੀ ਮੇਰੀ ਅੱਜ ਦੀ ਵੀਡੀਓ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਬੈੱਲ ਆਈਕੋਨ ਦਾ ਬਟਨ ਪ੍ਰੈਸ ਕਰਨਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਵਿਲੇ ਦੇ ਹਵਾਲੇ ਨਾਲ ਅੱਛੀ ਅੱਛੀ ਵੀਡੀਓ ਮਿਲ ਸਕੇ ਇਹ ਮੇਰਾ ਕਜ਼ਨ ਵੀ ਵਾਈਜ਼ ਜਿਹੜਾ ਪਿੱਛੇ ਇਸ ਟਾਈਮ ਖੜ੍ਹਾ ਆਪਣੀ ਮੁਸਕਰਾ ਰਿਹਾ ਕਿੰਨੀ ਪਿਆਰੀ ਇਹਦੀ ਮੁਸਕਰਾਹਟ ਆ ਦੇਖ ਲਓ ਮਾਸ਼ਾਅੱਲਾ ਕਿੰਨਾ ਪਿਆਰਾ ਮੁਸਕਰਾ ਰਿਹਾ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ ਸੀ ਜਿਹਦੇ ਵਿੱਚ ਤੁਹਾਨੂੰ ਅਸੀਂ ਖਾਲੇ ਦੇ ਮੁਤਲਕ ਦੱਸਿਆ ਇਨਸ਼ਾਅੱਲਾ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮਜ਼ੀਦ ਕੋਈ ਅੱਛੀ ਅੱਛੀ ਗੱਲ ਦੱਸਣ ਨੂੰ ਮਿਲੇਗੀ
ਸੁਣਨ ਨੂੰ ਮਿਲੇਗੀ। ਇਸੇ ਵੀਡੀਓ ਨੂੰ ਖੜੇ ਸੀਗੇ ਬਾਰ ਬਾਰ ਅੱਗੇ ਵੀਡੀਓ। ਇਹ ਭਾਈ ਹੁਣੀ ਕਹਿ ਰਹੇ ਸੀ ਅਸੀਂ ਅੱਗੇ ਜਾਣਾ ਸੀ, ਤੁਸੀਂ ਵੀਡੀਓ ਬਣਾ ਰਹੇ ਹੋ। ਮੈਂ ਕਿਹਾ ਭਾਈ ਜਾਨ ਮੈਂ ਇਤਤਾਮ ਕਰਵਾ ਲਵਾਂ। ਇਹ ਸੀ ਜੀ ਸਾਡੀ ਅੱਜ ਦੀ ਵੀਡੀਓ ਭੈਣਾਂ ਤੋਂ ਭਰਾਓ। ਤੁਹਾਨੂੰ ਵੀਡੀਓ ਅੱਛੀ ਲੱਗੀ ਹੋਵੇ ਲਾਈਕ ਔਰ ਕਮੈਂਟ ਕਰਨਾ ਨਾ ਭੁੱਲਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈੱਲ ਆਈਕੋਨ ਦੇ ਬਟਨ ਨੂੰ ਲਾਜ਼ਮੀ ਪ੍ਰੈਸ ਕਰਿਓ। ਇਸੇ ਵੀਡੀਓ ਦੇ ਇਤਤਾਮ 'ਤੇ ਆਪਣੇ ਸੋਹਣੇ ਵੀਰ ਅਦਨਾਨ ਅਲੀ ਨੂੰ ਦਿਓ ਇਜਾਜ਼ਤ। ਫੀ ਮਾਨ ਅੱਲਾ, ਅੱਲਾ ਹਾਫਿਜ਼।